Hello everyone, welcome to Victor's Knowledge. This is Chinu Sharma. So today we are going to take up a very important session that is related to Commonwealth Games 2022. So in this session, I'll be covering every single detail related to Commonwealth Games. So recently, aapanu pata hai ki July mahine to start hoya, August de vich conclude hoya Commonwealth Games, Birmingham vich karwaiya gaya. सो जिहड़ियां गेम्स ने इन्हां बारे तुसीं आउण वाले हर पेपर दे विच डेफिनेटली क्वेश्चन एक्सपेक्ट कर सकदे हो इसीलिए मैं अलग तो एक सैशन लैके आई हाँ सो दैट थोड़ा ए वाला जिहड़ा पार्ट है ये पूरी चंगी तरह क्लीयर हो सके बिफोर मूविंग विद आवर लैक्चर आई वुड लाइक टू शेयर इंपॉर्टेंट डिटेल्स रिगार्डिंग माई कोर्स सो आई हैव रीसेंटली लॉन्च्ड अ स्पेशल कोर्स फॉर पंजाब सब इंस्पैक्टर एज वेल एज हैड कॉन्स्टेबल कोर्स सो जिहड़ियां डिटेल्स ने कोर्स दियां कि कि लैक्चर मिलणगे किवें मिलणगे बाकी मैं अलग तो नोट्स भी शेयर किया है डैमो लैक्चर भी शेयर किया हो उन्होंने लिंक मैं डिस्क्रिप्शन बॉक्स के पा दूंगी तुम उतो देख सकते हो सो इस कोर्स के वीडियो लैक्चर मिल रहे हैं नोट्स एम सी क्यूज फॉर प्रैक्टिस मॉक टेस्ट मिलेंगे 15 डेज बिफोर एग्जाम ऑलसो आई बी कीप ऑन शेयरिंग कॉम्प्लीमेंटरी मटीरियल इन द टेलीग्राम ग्रुप दैट आई हैव क्रिएटेड स्पेशली फॉर पेड बैच स्टूडेंट जिहड़ा कोर्स का शेड्यूल है ये भी मैं शेयर किया हुआ है टैलीग्राम चैनल उत्ते इंस्टाग्राम पेज उत्ते सो उन्हें भी तुसी एक बार जरूर देख सकते हो ऑलसो जे कोई स्टूडेंट कल्ले नोट्स खरीदना चाहता या फिर कल्ले किसी पर्टिकुलर सब्जेक्ट के नोट्स चाहिए ने कल्ले वीडियो लैक्चर चाहिए ने तुसी वो भी बाय कर सकते हो एंड फॉर एनी अदर क्वेरी फॉर एनी अदर डिटेल यू कैन सेंड मी ईमेल ऑन लीगल विक्टर 02896@gmail.com सो स्टार्टिंग विद द नेम्स ऑफ इंपॉर्टेंट परसनस इन द बोर्ड सो जो ऑर्गेनाइजिंग कमेटी के बोर्ड से सब तो पहला तो कॉमनवेल्थ गेम्स के ऑर्गेनाइजिंग कमेटी के चेयरमैन से जेडे उन्होंने नाम तुम याद रखना जॉन क्रैबट्री प्रोफेसर जॉफ थॉमसन ए डेप्यूटी चेयरमैन से बोर्ड के इकबाल खान असोसीएट डायरेक्टर ऑफ बर्मिंगम रैप्रजेंटेशन एंड असोसीएट आर्टिस्ट ऑफ बॉक्स क्लेवर थिएटर कंपनी आर्टिस्टिक डायरेक्टर बने ने ओपनिंग सैरेमनी दे ऑफ कॉमनवेल्थ 2022 दिस इज ऑलसो इंपॉर्टेंट नेम सो आ तीन नाम तुसी डेफिनेटली याद रखने हैं हुण जे आपां ओपनिंग सैरेमनी दे कुछ इंपॉर्टेंट ईवेंट्स की गल करिए तो ओपनिंग सैरेमनी दे विच अलग अलग परफॉर्मेंसिस हुईयां ते उहदे विच एक इंपॉर्टेंट इंस्पिरेशनल स्पीच दित्ती नोबल प्राइज विनर मलाला यूसुफज़ई ने ये इंपॉर्टेंट नाम थोनू पता होना चाहिए ऑलसो कुछ बर्मिंगम दिया पर्सनैलिटीज़ ने फेमस जिन्हों के बारे गल की गई जायंट पपेट्स की फॉर्म के उन्होंने शोकेस किया गया जिमें प्लेराइट विलियम शेक्सपीयर कंपोजर एडवर्ड एलगर राइटर सैमुअल जॉनसन ये नाम भी थोनू पता होने चाहिए सो स्टार्टिंग विद इंपॉर्टेंट फैक्ट्स सो कॉमनवेल्थ दे विच सब तो पहली चीज़ जो तुसी याद रखनी है वह है डेट कदों ये ईवेंट होया 28 जुलाई नू शुरू होकर 8 अगस्त नू कंक्लूड करवाया गया यह ईवेंट इस ईवेंट दे विच ऑफिशियल मैसकॉट सी पैरी अ मल्टी कलर्ड बुल सो ये भी तुसी इंपॉर्टेंट नाम याद रखना है पैरी द बुल कॉमनवेल्थ गेम की शुरुआत हुई सी साल 1930 विच हर 4 साल बाद करवाए जाते हैं जदों वर्ल्ड वॉर हुई उदो कुछ समय के लिए रुकावट पैदा हुई कॉमनवेल्थ गेम्स नहीं करवाई गई अदरवाइज कॉमनवेल्थ गेम्स बहुत सालों तो अलग अलग देशों नू जोड़ते हुए ये इंपॉर्टेंट स्पोर्ट्स ईवेंट करवाते आ रहे हैं हेल्ड एवरी 4 ईयरस विद अ हाइटस ड्यूरिंग वर्ल्ड वॉर 2 गेम्स हैव ग्रोन फ्रॉम फीचरिंग स्टार्टिंग विद सिर्फ 11 देश 400 एथलीट सी पर हुण ऑलमोस्ट 4600 स्पोर्ट्स ते 72 नेशन ते टेरिटरीज ने जेड़े कॉमनवेल्थ एसोसिएशन दा हिस्सा ने गेम्स हैव बीन कंक्लूडेड एवरी 4 ईयर सिर्फ 1942 ते 46 दे विच नहीं होईयां बोथ ऑफ विच वर पोस्टपोन्ड ओइंग टू वर्ल्ड वॉर 2 ए इंपॉर्टेंट ईयर भी तुसी याद रखने है 1930 तो 50 तक जेड़े ईवेंट हुंदे सी इन्हां दा नाम सी ब्रिटिश एम्पायर गेम सो शुरू तो इन्हों का नाम कॉमनवेल्थ गेम नहीं सी जदों तो शुरुआत हुई 1930 तो 20 साल तक इस ईवेंट का नाम रखा गया ब्रिटिश एम्पायर गेम 54 तो 66 तक नाम सी ब्रिटिश एम्पायर एंड कॉमनवेल्थ 70 तो 74 ब्रिटिश कॉमनवेल्थ गेम्स 2002 तो बाद कॉमनवेल्थ गेम्स एदा नाम पिया
ਸੋ ਇਸ ਬਾਰੀ 2002 ਦੀਆਂ ਕਾਮਨਵੈਲਥ ਗੇਮ ਵਿੱਚ ਆਪਾਂ ਗੱਲ ਕਰੀਏ ਟੋਟਲ ਜਿੰਨੀਆਂ ਵੀ 72 ਕਾਮਨਵੈਲਥ ਗੇਮ ਐਸੋਸੀਏਸ਼ਨਸ ਨੇ ਸਾਰੀਆਂ ਨੇ ਆਪਣੇ ਐਥਲੀਟਸ ਨੂੰ ਪਾਰਟਿਸਿਪੇਟ ਕਰਨ ਦੇ ਲਈ ਇਸ ਇਵੈਂਟ ਦੇ ਵਿੱਚ ਭੇਜਿਆ ਸੋ ਇੱਕ ਇੰਪੋਰਟੈਂਟ ਆਰਗੇਨਾਈਜੇਸ਼ਨ ਹੈ ਜਿਹਦਾ ਨਾਮ ਹੈ ਕਾਮਨਵੈਲਥ ਗੇਮ ਫੈਡਰੇਸ਼ਨ ਇਹ ਮੇਨ ਰਿਸਪੋਨਸੀਬਲ ਹੁੰਦੀ ਹੈ ਸਾਰਾ ਕੰਟਰੋਲ ਸਾਰੀ ਡਾਇਰੈਕਸ਼ਨ ਕਾਮਨਵੈਲਥ ਗੇਮਸ ਦੀ ਇਸੇ ਫੈਡਰੇਸ਼ਨ ਦੇ ਦੁਆਰਾ ਕਰਵਾਈ ਜਾਂਦੀ ਹੈ 2017-21 ਦਸੰਬਰ ਨੂੰ ਹੀ ਅਨਾਉਂਸ ਕਰ ਦਿੱਤਾ ਗਿਆ ਸੀ ਕਿ ਬਰਮਿੰਗਮ ਦੇ ਵਿੱਚ 2022 ਦੀਆਂ ਕਾਮਨਵੈਲਥ ਗੇਮ ਕਰਵਾਈਆਂ ਜਾਣਗੀਆਂ ਸੋ ਬਰਮਿੰਗਮ ਨੇ ਬਿੱਡ ਜਿੱਤੀ ਸੀ ਇੰਗਲੈਂਡ ਵਿੱਚ ਹੋਣ ਵਾਲੀਆਂ ਕਾਮਨਵੈਲਥ ਗੇਮਸ ਦਾ ਇਹ ਤੀਜਾ ਇਵੈਂਟ ਸੀ ਸੋ ਤੀਜੀ ਵਾਰੀ ਕਾਮਨਵੈਲਥ ਗੇਮਸ ਇੰਗਲੈਂਡ ਵਿੱਚ ਹੋ ਰਹੀਆਂ ਨੇ 2022 ਦੀਆਂ ਸੋ ਤੁਸੀਂ ਯਾਦ ਰੱਖਣਾ ਕਿ ਸਭ ਤੋਂ ਪਹਿਲੀ ਵਾਰੀ ਕਦੋਂ ਹੋਈਆਂ ਇੰਗਲੈਂਡ ਥਰਡ ਟਾਈਮ ਹੋਸਟਿੰਗ ਕਾਮਨਵੈਲਥ ਗੇਮ 1934 ਚ ਲੰਡਨ ਵਿੱਚ ਕਰਵਾਈਆਂ ਮੈਨਚੈਸਟਰ 2002 ਐਂਡ 7th ਗੇਮਸ ਇਨ ਦ ਯੂਕੇ ਆਫਟਰ ਲੰਡਨ ਐਂਡ ਮੈਨਚੈਸਟਰ ਕਾਰਡਿਫ 1958 ਐਡਿਨਬਰਾ 1970 1986 ਗਲਾਸਗੋ 2014 ਸੋ ਇਹ ਵੀ ਇੰਪੋਰਟੈਂਟ ਚੀਜ਼ ਤੁਸੀਂ ਯਾਦ ਰੱਖਣੀ ਹੈ ਕਿ ਯੂਕੇ ਦੇ ਅੰਦਰ ਇੰਗਲੈਂਡ ਵਿੱਚ ਪਾਰਟਿਕੂਲਰਲੀ ਤੀਜੀ ਵਾਰ ਹੋ ਰਹੀਆਂ ਨੇ ਤੇ ਜੇ ਆਪਾਂ ਓਵਰਆਲ ਗੱਲ ਕਰੀਏ ਪੂਰੇ ਯੂਨਾਈਟਿਡ ਕਿੰਗਡਮ ਦੀ ਤਾਂ ਉਹਦੇ ਵਿੱਚ ਇਹ 7ਵੀਂ ਵਾਰ ਕਰਵਾਈਆਂ ਜਾ ਰਹੀਆਂ ਨੇ ਹੁਣ ਜਦੋਂ ਅਗਲੀ ਵਾਰੀ ਦੀ ਆਪਾਂ ਗੱਲ ਕਰਦੇ ਹਾਂ ਬਹੁਤ ਵਾਰੀ ਦੇਖਿਆ ਗਿਆ ਹੈ ਕਿ ਓਲੰਪਿਕਸ ਅੱਗੇ ਕਿੱਥੇ ਹੋਣੇ ਨੇ ਵਿੰਟਰ ਓਲੰਪਿਕਸ ਫਿਊਚਰਸ ਕਿੱਥੇ ਹੋਣੇ ਨੇ ਫੀਫਾ ਵਰਲਡ ਕੱਪ ਫਿਊਚਰਸ ਕਿੱਥੇ ਹੋਣਾ ਪੇਪਰ 'ਚ ਪੁੱਛਿਆ ਜਾਂਦਾ ਹੁਣ ਜਦੋਂ ਕਾਮਨਵੈਲਥ ਗੇਮ ਰੀਸੈਂਟਲੀ ਨਿਕਲ ਕੇ ਚੁੱਕਿਆ ਨੇ ਤਾਂ ਹੋ ਸਕਦਾ ਹੈ ਕਿ ਐਗਜ਼ਾਮਿਨਰ ਤੁਹਾਨੂੰ ਕਾਮਨਵੈਲਥ ਗੇਮਸ 2026 'ਚ ਕਿੱਥੇ ਹੋਣੀਆਂ ਨੇ ਇਹ ਕੁਐਸਚਨ ਪੁੱਛੇ ਸੋ ਇਹਨੂੰ ਤੁਸੀਂ ਬਿਲਕੁਲ ਵੀ ਮਿਸ ਨਹੀਂ ਕਰਨਾ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਫੈਕਟ ਬਣਦਾ ਪੇਪਰ ਲਈ ਸੋ ਇਟ ਹੈਜ਼ ਬੀਨ ਕਨਫਰਮ ਦੈਟ 2026 ਕਾਮਨਵੈਲਥ ਗੇਮਸ ਵਿਲ ਬੀ ਹੋਸਟਡ ਬਾਏ ਸਟੇਟ ਆਫ ਵਿਕਟੋਰੀਆ ਇਨ ਆਸਟ੍ਰੇਲੀਆ ਸੋ ਆਸਟ੍ਰੇਲੀਆ ਵਿੱਚ ਕਰਵਾਈਆਂ ਜਾਣਗੀਆਂ 2026 ਦੀਆਂ ਕਾਮਨਵੈਲਥ ਗੇਮ ਬਰਮਿੰਗਮ ਦੀ ਜੇ ਗੱਲ ਕਰੀਏ ਤਾਂ ਟੋਟਲ ਕਿੰਨੇ ਵੈਨਿਊ ਸੀ ਜਿਨ੍ਹਾਂ ਵਿੱਚ ਅਲੱਗ ਅਲੱਗ ਇਵੈਂਟ ਕਰਵਾਏ ਗਏ ਸੋ ਟੋਟਲ 15 ਵੈਨਿਊ ਸੀ ਤੇ ਜਿਹੜਾ ਬਰਮਿੰਗਮ ਦਾ ਅਲੈਗਜ਼ੈਂਡਰ ਸਟੇਡੀਅਮ ਹੈ ਉੱਥੇ ਹੀ ਓਪਨਿੰਗ ਸੈਰੇਮਨੀ ਹੋਈ ਉੱਥੇ ਹੀ ਕਲੋਜ਼ਿੰਗ ਦੇ ਨਾਲ ਐਥਲੈਟਿਕਸ ਦੇ ਇਵੈਂਟ ਵੀ ਉੱਥੇ ਹੋਏ ਸੋ ਇਹ ਓਪਨਿੰਗ ਕਲੋਜ਼ਿੰਗ ਸੈਰੇਮਨੀ ਕਰਕੇ ਨਾਮ ਯਾਦ ਰੱਖਣਾ ਇੰਪੋਰਟੈਂਟ ਹੈ ਅਲੈਗਜ਼ੈਂਡਰ ਸਟੇਡੀਅਮ ਐਟ ਦ ਲਾਸਟ ਐਡੀਸ਼ਨ ਐਟ ਗੋਲਡ ਕੋਸ 2018 ਇੰਡੀਅਨ ਐਥਲੈਟਿਕਸ ਨੇ ਟੋਟਲ 66 ਮੈਡਲ ਜਿੱਤੇ ਸੀ ਤੇ ਓਵਰਆਲ ਥਰਡ ਪੋਜੀਸ਼ਨ ਆਈ ਸੀ ਇਸ ਵਾਰੀ ਆਪਾਂ ਨੂੰ ਪਤਾ ਹੈ ਕਿ ਸ਼ੂਟਿੰਗ ਹੋਗੀ ਆਰਚਰੀ ਹੋਗੀ ਇਸ ਟਾਈਪ ਦੇ ਇਵੈਂਟਸ ਨਹੀਂ ਹੈ ਇਹਦੇ ਕਰਕੇ ਜਿਹੜੇ ਇਸ ਵਾਰੀ ਦੇ ਮੈਡਲ ਟੈਲੀ ਆ ਉਹਦੇ ਵਿੱਚ ਆਪਾਂ ਫੋਰਥ ਪੋਜੀਸ਼ਨ ਦਿਆਂ ਕਿਉਂਕਿ ਆਪਾਂ ਦੇਖਿਆ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਸ਼ੂਟਿੰਗ ਵਿੱਚ ਬਹੁਤ ਬ੍ਰਿਲੀਅੰਟਲੀ ਇੰਡੀਆ ਦੇ ਜਿਹੜੇ ਸਪੋਰਟਸ ਪਰਸਨ ਨੇ ਪਰਫਾਰਮ ਕਰਦੇ ਨੇ ਸੋ ਹਾਊਐਵਰ ਸ਼ੂਟਿੰਗ ਵਿੱਚ ਕੰਟਰੀਬਿਊਟਿਡ 16 ਆਫ ਦ 66 ਮੈਡਲ ਗੋਲਡ ਕੋਸ 2018 ਵਿੱਚ 66 ਵਿੱਚੋਂ 16 ਮੈਡਲ ਇਕੱਲੇ ਸ਼ੂਟਿੰਗ ਦੇ ਸੀ ਵਾਸ ਕੱਟ ਫਰੋਮ ਕਾਮਨਵੈਲਥ ਗੇਮ ਪ੍ਰੋਗਰਾਮ ਫਾਰ ਬਰਮਿੰਗਮ 2022 ਸੋ ਇਹ ਵੀ ਇੰਪੋਰਟੈਂਟ ਤੁਸੀਂ ਕੁਐਸਚਨ ਯਾਦ ਰੱਖਣਾ ਕਿ ਕਿਹੜਾ ਇਵੈਂਟ ਇੰਪੋਰਟੈਂਟ ਮੇਜਰ ਇਵੈਂਟ ਸਪੋਰਟਸ ਇਵੈਂਟ 2022 ਦੀਆਂ ਕਾਮਨਵੈਲਥ ਗੇਮ ਵਿੱਚ ਨਹੀਂ ਇੰਕਲੂਡਿਡ ਸੀ ਕਿਉਂਕਿ ਹੋ ਸਕਦਾ ਹੈ ਐਗਜ਼ਾਮਿਨਰ ਤੁਹਾਨੂੰ ਕਨਫਿਊਜ਼ ਕਰਨ ਦੇ ਲਈ ਪੁੱਛ ਲਵੇ ਕਿ ਸ਼ੂਟਿੰਗ ਵਿੱਚ ਕਿਹੜੇ ਪਲੇਅਰ ਨੇ ਜਿੱਤਿਆ ਸੋ ਉੱਥੇ ਜੇ ਨਨ ਆਫ ਦੀ ਅਬਵ ਆਪਸ਼ਨ ਹੈ ਤਾਂ ਤੁਸੀਂ ਉਹਨੂੰ ਟਿਕ ਕਰਨਾ ਹੈ ਕਿਉਂਕਿ ਸ਼ੂਟਿੰਗ ਦਾ ਇਵੈਂਟ ਹੋਇਆ ਹੀ ਨਹੀਂ ਸੋ 2022 ਦੀਆਂ ਜਿਹੜੀਆਂ ਕਾਮਨਵੈਲਥ ਗੇਮ ਸੀ ਇਹ ਕਰਵਾਈਆਂ ਗਈਆਂ ਸੀ ਇਸ ਵਾਰ ਬਰਮਿੰਗਮ ਯੂਕੇ ਵਿੱਚ ਭਾਰਤ ਦੇ ਜੇ ਆਪਾਂ ਟੋਟਲ ਮੈਡਲ ਟੈਲੀ ਦੀ ਗੱਲ ਕਰੀਏ ਤਾਂ ਇੰਡੀਆ ਨੇ 22 ਗੋਲਡ 16 ਸਿਲਵਰ 23 ਬ੍ਰੋਂਜ਼ ਮੈਡਲ ਜਿੱਤੇ ਨੇ ਟੋਟਲ ਤੇ ਕਾਮਨਵੈਲਥ ਹਿਸਟਰੀ ਦੇ ਵਿੱਚ 5ਵਾਂ ਬੈਸਟ ਮੈਡਲ ਟੈਲੀ ਹੈ ਭਾਰਤ ਦਾ ਕਾਮਨਵੈਲਥ ਗੇਮਸ ਮੈਡਲ ਟੈਲੀ ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਆਪਣੇ ਲਈ ਟੌਪ 5 ਕੰਟਰੀਜ਼ ਯਾਦ ਰੱਖਣੀਆਂ ਜ਼ਰੂਰੀ ਨੇ ਪੇਪਰ ਲਈ ਨੰਬਰ 1 ਤੇ ਰਹੀ ਹੈ ਆਸਟ੍ਰੇਲੀਆ ਟੋਟਲ 178 ਮੈਡਲ ਇੰਗਲੈਂਡ ਨੰਬਰ 2 ਤੇ 176 ਕੈਨੇਡਾ 92 ਮੈਡਲ ਦੇ ਨਾਲ ਤੀਜੇ ਨੰਬਰ 'ਤੇ ਭਾਰਤ ਚੌਥੇ ਨੰਬਰ 'ਤੇ 61 ਮੈਡਲ ਦੇ ਨਾਲ ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਅਤੇ ਨਿਊਜ਼ੀਲੈਂਡ 49 ਮੈਡਲਸ ਦੇ ਨਾਲ 5th ਪੋਜੀਸ਼ਨ ਇੱਕ ਹੋਰ ਇੰਪੋਰਟੈਂਟ ਚੀਜ਼ ਜੋ ਕਾਫੀ ਵਾਰੀ ਸਟੂਡੈਂਟ ਮਿਸ ਕਰ ਦਿੰਦੇ ਨੇ ਪਰ ਬਹੁਤ ਵਾਰੀ ਮੈਂ ਦੇਖਿਆ ਕਿ ਜਿੰਨੇ ਵੀ ਇੰਪੋਰਟੈਂਟ ਵੱਡੇ ਈਵੈਂਟਸ ਹੁੰਦੇ ਨੇ ਉਹਨਾਂ ਦੇ ਡਾਇਰੈਕਟਰਸ ਦੇ ਜਾਂ ਪਰਟੀਕੁਲਰਲੀ ਇੰਡੀਆ ਨੂੰ ਕੌਣ ਲੀਡ ਕਰ ਰਿਹਾ ਇੰਡੀਆ ਦੀ ਐਸੋਸੀਏਸ਼ਨ ਦਾ ਹੈੱਡ ਕੌਣ ਆ ਇਸ ਟਾਈਪ ਦੇ ਨਾਮ ਜ਼ਰੂਰ ਪੁੱਛੇ ਜਾਂਦੇ ਨੇ
ਸੋ ਇਸੇ ਚੀਜ਼ ਦੇ ਨਾਲ ਰਿਲੇਟਡ ਇੱਕ ਇੰਪੋਰਟੈਂਟ ਫੈਕਟ ਜੋ ਤੁਸੀਂ ਯਾਦ ਰੱਖਣਾ ਉਹ ਹੈ ਰਾਜੇਸ਼ ਭੰਡਾਰੀ ਜੀ ਦਾ ਨਾਮ। ਰਾਜੇਸ਼ ਭੰਡਾਰੀ ਇੰਡੀਆ ਦਾ ਜਿਹੜਾ ਇਹ ਕਾਮਨਵੈਲਥ ਮਿਸ਼ਨ ਸੀ, ਕੰਟਿੰਜੈਂਟ ਸੀ, ਇਹਦੇ ਹੈੱਡ ਨਿਯੁਕਤ ਕੀਤੇ ਗਏ ਸੀ। ਸੋ ਬਾਕਸਿੰਗ ਫੈਡਰੇਸ਼ਨ ਆਫ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਰਾਜੇਸ਼ ਭੰਡਾਰੀ ਹੈਜ਼ ਬੀਨ ਨੇਮਡ ਐਸ ਚੀਫ ਟੀਮ ਮਿਸ਼ਨ। ਦਿਸ ਇਜ਼ ਇੰਪੋਰਟੈਂਟ ਫੋਰ ਐਗਜ਼ਾਮ। ਭਾਰਤੀ ਟੀਮ ਹੈ ਜਿਹੜੀ, ਇਹਦੇ ਵਿੱਚ ਟੋਟਲ 106 ਮੈਨ ਸੀ ਤੇ 104 ਵਿਮੈਨ ਸੀ, ਜਿਨ੍ਹਾਂ ਨੇ ਅਲੱਗ ਅਲੱਗ 16 ਸਪੋਰਟਸ ਦੇ ਵਿੱਚ ਕੰਪੀਟ ਕੀਤਾ। ਸੋ ਲਿਸਟ ਦੇਖਣ ਤੋਂ ਪਹਿਲਾਂ ਕਿ ਕਿਹਨੇ ਕਿਹੜਾ ਮੈਡਲ ਜਿੱਤਿਆ, ਆਪਾਂ ਇਹ ਦੇਖ ਲੈਂਦੇ ਹਾਂ ਕਿ ਜਿਹੜੀ ਓਪਨਿੰਗ ਸੈਰੇਮਨੀ ਹੋਈ ਸੀ ਉੱਥੇ ਭਾਰਤ ਦੇ ਫਲੈਗ ਬੇਅਰਰ ਕੌਣ ਸੀ। ਸੋ ਡਬਲ ਓਲੰਪਿਕ ਮੈਡਲਿਸਟ ਬੈਡਮਿੰਟਨ ਅਕਾਰਡ ਪੀ ਵੀ ਸਿੰਧੂ ਤੇ ਨਾਲ ਇੰਡੀਅਨ ਮੈਨ ਹਾਕੀ ਟੀਮ ਦੇ ਕਪਤਾਨ ਮਨਪ੍ਰੀਤ ਸਿੰਘ, ਇਹ ਦੋਨੋਂ ਭਾਰਤ ਦੇ ਓਪਨਿੰਗ ਸੈਰੇਮਨੀ ਦੇ ਵਿੱਚ ਫਲੈਗ ਬੇਅਰਰ ਸੀ। ਸਟਾਰਟਿੰਗ ਵਿਦ ਗੋਲਡ ਮੈਡਲ, ਸਭ ਤੋਂ ਫਸਟ ਪੀ ਵੀ ਸਿੰਧੂ ਬੈਡਮਿੰਟਨ ਵਿਮੈਨ ਸਿੰਗਲ ਵਿੱਚ ਗੋਲਡ ਜਿੱਤਿਆ। ਲਕਸ਼ਿਆ ਸੇਨ ਨੇ ਬੈਡਮਿੰਟਨ ਮੈਨ ਸਿੰਗਲ ਵਿੱਚ, ਨਿਖਤ ਜ਼ਰੀਨ ਬਾਕਸਿੰਗ ਵਿਮੈਨ ਲਾਈਟ ਫਲਾਈਵੇਟ, ਵਿਨੇਸ਼ ਫੋਗਾਟ ਰੈਸਲਿੰਗ ਵਿਮੈਨ ਫ੍ਰੀ ਸਟਾਈਲ 53 ਕਿਲੋਗ੍ਰਾਮ ਕੈਟੇਗਰੀ, ਰਵੀ ਕੁਮਾਰ ਦਈਆ 57 ਕਿਲੋਗ੍ਰਾਮ ਕੈਟੇਗਰੀ ਰੈਸਲਿੰਗ ਮੈਨ ਫ੍ਰੀ ਸਟਾਈਲ, ਨਵੀਨ ਰੈਸਲਿੰਗ ਮੈਨ ਫ੍ਰੀ ਸਟਾਈਲ 74 ਕਿਲੋਗ੍ਰਾਮ, ਸ਼ਰਦ ਕਮਲ ਟੇਬਲ ਟੈਨਿਸ ਮੈਨ ਸਿੰਗਲ, ਨੀਤੂ ਘੰਗਾਸ ਬਾਕਸਿੰਗ ਮਿਨੀਮਮ ਵੇਟ, ਅਮਿਤ ਪੰਗਾਲ ਬਾਕਸਿੰਗ ਫਲਾਈਵੇਟ, ਬਜਰੰਗ ਪੁਨੀਆ ਰੈਸਲਿੰਗ ਮੈਨ ਫ੍ਰੀ ਸਟਾਈਲ 65 ਕਿਲੋਗ੍ਰਾਮ। ਸੋ ਇਹ ਸਾਰੇ ਆਪਾਂ ਉਰੇ ਗੱਲ ਕਰ ਰਹੇ ਹਾਂ ਗੋਲਡ ਮੈਡਲਿਸਟ ਜੇਤੂਆਂ ਦੀ। ਸਾਕਸ਼ੀ ਮਲਿਕ ਫ੍ਰੀ ਸਟਾਈਲ ਵਿਮੈਨ ਰੈਸਲਿੰਗ 62 ਕਿਲੋਗ੍ਰਾਮ ਕੈਟੇਗਰੀ, ਦੀਪਕ ਪੁਨੀਆ 86 ਕਿਲੋਗ੍ਰਾਮ ਰੈਸਲਿੰਗ ਫ੍ਰੀ ਸਟਾਈਲ ਮੈਨ, ਮੀਰਾਬਾਈ ਚਾਨੂ 49 ਕਿਲੋਗ੍ਰਾਮ ਵੇਟ ਲਿਫਟਿੰਗ ਵਿਮੈਨ, ਜੈਰਮੀ ਵੇਟ ਲਿਫਟਿੰਗ ਮੈਨ 67 ਕਿਲੋਗ੍ਰਾਮ, ਅਚਿੰਤ ਸ਼ਿਉਲੀ ਮੈਨ 73 ਕਿਲੋਗ੍ਰਾਮ ਵੇਟ ਲਿਫਟਿੰਗ ਗੋਲਡ ਮੈਡਲ। ਲਵਲੀ ਚੌਬੇ, ਪਿੰਕੀ, ਨਾਇਨ ਮੋਨੀ ਸਾਇਕਿਆ, ਰੂਪਾ ਰਾਣੀ ਟਿਰਕੇ ਚਾਰਾਂ ਨੇ ਗੋਲਡ ਮੈਡਲ ਜਿੱਤਿਆ ਤੇ ਭਾਰਤ ਦਾ ਪਹਿਲਾ ਇੰਟਰਨੈਸ਼ਨਲ ਮੈਡਲ ਹੈ ਲੋਨ ਬਾਲਸ ਦੇ ਵਿੱਚ ਵਿਮੈਨ ਫੋਰ। ਸੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੈਡਲ ਰਿਹਾ ਭਾਰਤ ਲਈ। ਅਗਲਾ ਹੈ ਗੋਲਡ, ਸ਼ਰਦ ਕਮਲ ਸਾਥੀਆਂ, ਹਰਮੀਤ ਦਸਾਈ, ਸਨਿਲ ਸ਼ੈਟੀ, ਇਹਨਾਂ ਨੇ ਟੇਬਲ ਟੈਨਿਸ ਮੈਨ ਟੀਮ ਦੇ ਵਿੱਚ ਗੋਲਡ ਜਿੱਤਿਆ। ਸੁਧੀਰ ਪੈਰਾ ਪਾਵਰ ਲਿਫਟਿੰਗ ਮੈਨ ਹੈਵੀ ਵੇਟ, ਬਵੀਨਾ ਪਟੇਲ ਟੇਬਲ ਟੈਨਿਸ ਵਿਮੈਨ ਸਿੰਗਲ ਕਲਾਸਿਸ 3-5, ਐਲਟੋਸ ਪਾਲ ਅਨਦਰ ਇੰਪੋਰਟੈਂਟ ਮੈਡਲ ਫਾਰ ਇੰਡੀਆ ਮੈਨ ਟ੍ਰਿਪਲ ਜੰਪ, ਸ਼ਰਦ ਕਮਲ, ਸ੍ਰੀਜਾ ਕੁਲਾ, ਇਹਨਾਂ ਨੇ ਟੇਬਲ ਟੈਨਿਸ ਮਿਕਸ ਦੇ ਵਿੱਚ ਵੀ ਗੋਲਡ ਜਿੱਤਿਆ, ਸਾਤਵਿਕ ਸਾਈਰਾਜ, ਰੰਕੀ ਰੈਡੀ, ਚਿਰਾਗ ਸ਼ੈਟੀ, ਇਹਨਾਂ ਦੋਨਾਂ ਨੇ ਬੈਡਮਿੰਟਨ ਮੈਨ ਡਬਲ ਵਿੱਚ ਗੋਲਡ ਜਿੱਤਿਆ। ਅਗਲੇ ਆ ਗਏ ਹੁਣ ਸਿਲਵਰ ਅਵਾਰਡ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਸਿਲਵਰ ਮੈਡਲ ਜਿੱਤਿਆ। ਅੰਸ਼ੂ ਮਲਿਕ ਨੇ ਰੈਸਲਿੰਗ ਦੇ ਵਿੱਚ ਸਿਲਵਰ, ਫ੍ਰੀ ਸਟਾਈਲ 57 ਕਿਲੋਗ੍ਰਾਮ। ਮੁਰਲੀ ਸ੍ਰੀਸ਼ੰਕਰ ਮੈਨ ਲੌਂਗ ਜੰਪ ਸਿਲਵਰ ਮੈਡਲ। ਕਿਦਾਂਬੀ ਸ਼੍ਰੀਕਾਂਤ ਸਾਤਵਿਕ ਬੈਡਮਿੰਟਨ ਮਿਕਸ ਟੀਮ ਦੇ ਵਿੱਚ, ਇਹ ਸਾਰੇ ਜਿੰਨੇ ਪਲੇਅਰਸ ਨੇ ਤੁਸੀਂ ਨਾਮ ਯਾਦ ਰੱਖਣੇ ਹੈ, ਇਹਨਾਂ ਨੇ ਵੀ ਸਿਲਵਰ ਜਿੱਤਿਆ। ਸ਼ਰਦ ਕਮਲ ਜੀ ਸਾਥੀਆਂ ਟੇਬਲ ਟੈਨਿਸ ਮੈਨ ਡਬਲ ਸਿਲਵਰ, ਵਿਕਾਸ ਠਾਕੁਰ ਵੇਟ ਲਿਫਟਿੰਗ ਮੈਨ 96 ਕਿਲੋਗ੍ਰਾਮ, ਸੁਸ਼ੀਲਾ ਦੇਵੀ ਲਿੰਕਬਮ ਜੂਡੋ ਵਿਮੈਨ 48 ਕਿਲੋਗ੍ਰਾਮ, ਬਿੰਦਿਆ ਰਾਣੀ ਦੇਵੀ ਵੇਟ ਲਿਫਟਿੰਗ ਵਿਮੈਨ 55 ਕਿਲੋਗ੍ਰਾਮ, ਤੁਲਿਕਾ ਮਾਨ ਅਨਦਰ ਇੰਪੋਰਟੈਂਟ ਮੈਡਲ ਫਾਰ ਇੰਡੀਆ ਜੂਡੋ ਵਿਮੈਨ 78 ਕਿਲੋਗ੍ਰਾਮ, ਸੰਕੇਤ ਸਰਗਾਰ ਵੇਟ ਲਿਫਟਿੰਗ ਮੈਨ 55 ਕਿਲੋਗ੍ਰਾਮ, ਅਵਿਨਾਸ਼ ਸਾਬਲੇ ਮੈਨ 3000 ਮੀਟਰ ਸਟੈਪਲ ਚੇਸ, ਇਹ ਵੀ ਭਾਰਤ ਦੇ ਲਈ ਕਾਫੀ ਇੰਪੋਰਟੈਂਟ ਮੈਡਲ ਰਿਹਾ। ਪ੍ਰਿਯੰਕਾ ਗੋਸਵਾਮੀ ਅਨਦਰ ਇੰਪੋਰਟੈਂਟ ਐਂਡ ਪ੍ਰਾਊਡ ਮੂਮੈਂਟ ਫਾਰ ਇੰਡੀਆ, ਕਿਉਂਕਿ ਇਸ ਟਾਈਪ ਦੇ ਐਥਲੈਟਿਕ ਈਵੈਂਟਸ ਦੇ ਵਿੱਚ ਬਹੁਤ ਰੇਅਰ ਹੁੰਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਭਾਰਤ ਨੂੰ ਮੈਡਲ ਮਿਲਣਾ। ਵਿਮੈਨ 10 ਕਿਲੋਮੀਟਰ ਰੇਸ ਵਾਕ, ਦਿਨੇਸ਼ ਕੁਮਾਰ, ਚੰਦਨ ਕੁਮਾਰ, ਸੁਨੀਲ ਬਹਾਦੁਰ, ਨਵਨੀਤ ਸਿੰਘ ਲੋਨ ਬਾਲ ਮੈਨ 4 ਦੇ ਵਿੱਚ ਇਹਨਾਂ ਨੇ ਸਿਲਵਰ ਜਿੱਤਿਆ। ਅਬਦੁੱਲਾ ਅਬੂ ਬੱਕਰ ਮੈਨ ਟ੍ਰਿਪਲ ਜੰਪ ਸਿਲਵਰ ਮੈਡਲ, ਸਾਗਰ ਅਲਾਵਟ ਬਾਕਸਿੰਗ ਮੈਨ ਸੁਪਰ ਹੈਵੀਵੇਟ ਤੇ ਭਾਰਤੀ ਹਾਕੀ ਟੀਮ ਮੈਨ ਨੇ ਸਿਲਵਰ ਮੈਡਲ ਜਿੱਤਿਆ। ਉਸ ਤੋਂ ਬਾਅਦ ਆ ਗਏ ਬ੍ਰੋਂਜ ਮੈਡਲ, ਗੁਰੂਰਾਜ ਪੁਜਾਰੇ ਵੇਟ ਲਿਫਟਿੰਗ ਮੈਨ 61 ਕਿਲੋਗ੍ਰਾਮ, ਵਿਜੇ ਕੁਮਾਰ ਯਾਦਵ ਜੂਡੋ ਮੈਨ 60 ਕਿਲੋਗ੍ਰਾਮ, ਹਰਜਿੰਦਰ ਕੌਰ ਵੇਟ ਲਿਫਟਿੰਗ ਵਿਮੈਨ 71 ਕਿਲੋਗ੍ਰਾਮ, ਲਵਪ੍ਰੀਤ ਸਿੰਘ 109 ਕਿਲੋਗ੍ਰਾਮ ਕੈਟੇਗਰੀ ਵੇਟ ਲਿਫਟਿੰਗ ਮੈਨ, ਸੌਰਵ ਖੁਸ਼ਾਲ ਨੇ ਬ੍ਰੋਂਜ ਜਿੱਤਿਆ ਸਕੁਆਸ਼ ਮੈਨ ਸਿੰਗਲ ਵਿੱਚ, ਗੁਰਦੀਪ ਸਿੰਘ 109 ਕਿਲੋਗ੍ਰਾਮ ਕੈਟੇਗਰੀ ਵੇਟ ਲਿਫਟਿੰਗ ਮੈਨ,
तेजस्विन शंकर मेन हाई जंप, दिव्या काकरन रेसलिंग विमेन 68 किलोग्राम, मोहित गरेवाल ब्रॉन्ज मेडल 125 किलोग्राम रेसलिंग मेन, जैस्मीन बॉक्सिंग विमेन लाइटवेट 60 किलोग्राम, पूजा गहलोत रेसलिंग फ्री स्टाइल विमेन 57 किलोग्राम। नेक्स्ट है ब्रॉन्ज मेडलिस्ट विनर पूजा सिहाग रेसलिंग फ्री स्टाइल विमेन 76 किलोग्राम कैटेगरी के विच इन्होंने ब्रॉन्ज मेडल जीते हैं। पर्टिकुलरली तुसी ए भी चीज याद रखनी है कि किन्ने किलोग्राम कैटेगरी के विच किने अवार्ड जीते हैं, चाहे वह वेट लिफ्टिंग है या वह बॉक्सिंग है। सो ये दो चीज़ों के विच तां तुसी ये चीज स्पैशली ध्यान च रखनी है। उस तो बाद है हुसामुद्दीन मैन बॉक्सिंग फैदर वेट, नैक्सट इज दीपक नेहरा रेसलिंग फ्री स्टाइल मैन 97 किलोग्राम कैटेगरी में इन्होंने ब्रॉन्ज मैडल जीते हैं। सोनल बेन पटेल पैरा स्टेबल टेनिस विमेन सिंगल क्लासेस 3-5, रोहित टोकस बॉक्सिंग मैन वेल्टर वेट 67 किलोग्राम कैटेगरी। उस तो बाद भारतीय महिला हॉकी टीम ने ब्रॉन्ज मैडल जीते हैं। संदीप कुमार मैन 10,000 मीटर रेस वॉक ब्रॉन्ज मैडल, अनुरानी जैवलिन थ्रो विच ब्रॉन्ज, सौरभ घोषाल दीपिका पालिकल ने स्कॉश मिडल डबल दे विच ब्रॉन्ज मैडल जीते हैं। किदांबी श्रीकांत ने बैडमिंटन मैन सिंगल विच, गायत्री गोपीचंद त्रिसा जॉली ने बैडमिंटन विमेन डबल विच ब्रॉन्ज, ते जी साथियान टेबल टेनिस मैन सिंगल ब्रॉन्ज। लास्ट विच एक होर इंपॉर्टेंट चीज़ है, जिहड़ी क्लोजिंग सैरेमनी हुई सी कॉमनवेल्थ गेम्स की, ओदे विच भारत के फ्लैग बेयरर कौन सी, दिस इज ऑलसो वेरी वेरी इंपॉर्टेंट। स्टूडेंट्स ओपनिंग सैरेमनी के फ्लैग बेयरर तैयार करके चले जाते हैं, पर कई बारी तुसी क्लोजिंग सैरेमनी के फ्लैग बेयरर भुल जाते हो, पर पेपर विच एग्जामिनर इसे टाइप के ट्रिकी क्वेश्चन ही पूछते हैं। सो गोल्ड मैडलिस्ट बॉक्सर निखत जरीन ते इंडियन टेबल टेनिस लैजेंड अचंत शरत कमल ये दोनों भारत के फ्लैग बेयरर सी ड्यूरिंग क्लोजिंग सैरेमनी ऑफ कॉमनवेल्थ गेम्स 2022। सो दैट्स ऑल फॉर टूडेज इंपॉर्टेंट सैशन ऑन कॉमनवेल्थ गेम्स। बाकी जो तुम कोऑपरेटिव इंस्पैक्टर सीनियर असिस्टेंट एग्जाम के लिए मॉक टेस्ट बाय करने ने या सुपरवाइजर के लिए मॉक टेस्ट और यू वॉन्ट टू बाय नोट्स फॉर चाइल्ड डिवलपमेंट पार्ट्स, दैन यू कैन सेंड मी ईमेल ऑन लीगल विक्टर 02896@gmail.com। वन ऑल्सो इंपॉर्टेंट थिंग इज पीपीएससी सीनियर असिस्टेंट के जूनियर ऑडिटर एग्जाम के लिए बिल्कुल एग्जैक्टली सिलेबस के अनुसार हर टॉपिक नू इनकलूड करके मैं स्पेशल नोट्स तैयार किए हुए हैं। सो थोनू थ्यूरी नोट्स मिल रहे हैं पीडीएफ फॉर्म विच, नाल थोनू 500 एमसीक्यू प्रैक्टिस के लिए भी मैं प्रोवाइड करवा रही हूँ। सो द प्राइस इज ₹799। इफ यू आर इंटरेस्टेड इन बाइंग एनी ऑफ दीज थिंग्स और यू हैव एनी अदर क्वेरी देन डू सेंड मी ईमेल।